Good morning, everyone. I am Satpinder Jit Kaur, English Mistress, Government High School, Katra, Hakima. Today, in ninth class daily dose, is a worksheet of nature of words. Students, as we have discussed earlier, that we can use word as a different parts of speeches. ਅਸੀਂ ਇੱਕ ਸ਼ਬਦ ਨੂੰ ਅਲੱਗ-ਅਲੱਗ ਕਿਸਮਾਂ ਨਾਲ ਵਰਤ ਸਕਦੇ ਹਾਂ. Today we will do its revision sheet. A is use the given words in a sentences as directed. Use ਹੁੰਦਾ ਹੈ ਵਰਤਣਾ, sentences ਹੁੰਦਾ ਹੈ ਵਾਕਾਂ ਵਿੱਚ. As directed ਮਤਲਬ ਜਿਵੇਂ ਦਰਸਾਇਆ ਗਿਆ ਹੈ. ਸੋ ਹੇਠ ਲਿਖੇ ਸ਼ਬਦਾਂ ਨੂੰ ਅਸੀਂ ਵਾਕਾਂ 'ਚ ਵਰਤਣਾ ਹੈ ਜਿਵੇਂ ਉਹਨਾਂ ਦੇ ਅੱਗੇ ਦਰਸਾਇਆ ਗਿਆ ਹੈ. So first word is fair as a noun and verb. Fair ਨੂੰ ਅਸੀਂ noun ਅਤੇ verb ਹੁੰਦੀ ਹੈ ਕਿਰਿਆ ਦੇ ਰੂਪ ਵਿੱਚ ਵਰਤਣਾ ਹੈ. So fair as a noun ਜਦੋਂ ਅਸੀਂ ਵਰਤਦੇ ਹਾਂ ਬੇਟਾ ਇਸ ਦਾ ਮਤਲਬ ਹੁੰਦਾ ਹੈ ਕਿਰਾਇਆ. Sentences he has not paid the bus fare. ਉਸਨੇ ਬੱਸ ਦਾ ਕਿਰਾਇਆ ਨਹੀਂ ਚੁਕਾਇਆ ਹੈ. ਫੇਅਰ ਐਜ਼ ਅ ਵਰਬ ਫੇਅਰ ਨੂੰ ਜੇ ਅਸੀਂ ਕਿਰਿਆ ਦੇ ਰੂਪ ਵਿੱਚ ਵਰਤਣਾ. ਫਿਰ ਦੇਖੋ ਸੈਂਟੈਂਸ ਸੀਤਾ ਹੈਜ਼ ਫੇਅਰਡ ਵੈਲ ਇਨ ਦਾ ਐਗਜ਼ਾਮੀਨੇਸ਼ਨ. ਸੀਤਾ ਨੇ ਇਮਤਿਹਾਨਾਂ ਵਿੱਚ ਬੜਾ ਵਧੀਆ ਪ੍ਰਦਰਸ਼ਨ ਕੀਤਾ ਹੈ. ਸੋ ਇੱਥੇ ਫੇਅਰਡ ਵੈਲ ਦਾ ਮਤਲਬ ਆਇਆ. ਫੇਅਰਡ ਦਾ ਮਤਲਬ ਪ੍ਰਦਰਸ਼ਨ. ਸੈਕਿੰਡ ਇਜ਼ ਬੇਅਰ. ਬੇਅਰ ਨੂੰ ਐਜ਼ ਅ ਨਾਊਨ ਅਗਰ ਯੂਜ਼ ਕਰਦੇ ਹਾਂ ਬੇਟਾ ਤੇ ਇਹਦਾ ਮਤਲਬ ਹੈ ਰਿਚ. ਦੇਅਰ ਆਰ ਮੈਨੀ ਟਾਈਪਸ ਆਫ ਬੇਅਰ ਇਨ ਦਾ ਜ਼ੂ. ਇੱਥੇ ਬੜੇ ਹੀ ਪ੍ਰਕਾਰ ਦੇ ਰਿਚ ਹਨ ਜ਼ੂ ਵਿੱਚ. ਬੇਅਰ ਐਜ਼ ਅ ਵਰਬ ਜੇ ਬੇਅਰ ਨੂੰ ਅਸੀਂ ਕਿਰਿਆ ਦੇ ਰੂਪ ਵਿੱਚ ਵਰਤੀਏ ਤਾਂ ਸੈਂਟੈਂਸ ਦੇਖੀਏ ਹੀ ਹੈਜ਼ ਬੋਰਨ ਮਚ ਸਫਰਿੰਗ ਇਨ ਹਿਜ਼ ਲਾਈਫ. ਉਸਨੇ ਆਪਣੀ ਜ਼ਿੰਦਗੀ ਵਿੱਚ ਬੜੇ ਦੁੱਖ ਹੰਢਾਏ ਹਨ. ਸੋ ਇੱਥੇ ਬੇਅਰ ਦਾ ਮਤਲਬ ਆ ਗਿਆ ਹੰਢਾਣਾ. ਥਰਡ ਇਜ਼ ਵਾਊਂਡ. ਵਾਊਂਡ ਨੂੰ ਐਜ਼ ਅ ਨਾਊਨ ਯੂਜ਼ ਕਰੀਏ ਬੇਟਾ ਇਹਦਾ ਮਤਲਬ ਹੁੰਦਾ ਹੈ ਜ਼ਖਮ. ਮਾਈ ਵੂੰਡ ਹੈਜ਼ ਹੀਲਡ. ਮੇਰਾ ਜ਼ਖਮ ਭਰ ਗਿਆ ਹੈ. ਵੂੰਡ ਐਜ਼ ਅ ਵਰਬ ਹੀ ਵਾਜ਼ ਵੂੰਡਡ ਸੀਰੀਅਸਲੀ. ਸੋ ਇੱਥੇ ਵਾਊਂਡਡ ਦਾ ਮਤਲਬ ਆ ਗਿਆ ਬੇਟਾ ਜ਼ਖਮੀ. ਸੋ ਉਹ ਬੁਰੀ ਤਰ੍ਹਾਂ ਜ਼ਖਮੀ ਹੋਇਆ ਸੀ. ਨੈਕਸਟ ਇਜ਼ ਫਾਸਟ. ਫਾਸਟ ਨੂੰ ਨਾਂ ਦੇ ਰੂਪ ਵਿੱਚ ਅਸੀਂ ਅਗਰ ਵਰਤੀਏ ਇਹਦਾ ਮਤਲਬ ਹੁੰਦਾ ਹੈ ਵਰਤ. ਆਈ ਅਬਜ਼ਰਵ ਫਾਸਟ ਔਨ ਐਵਰੀ ਮੰਡੇ. ਮੈਂ ਹਰ ਸੋਮਵਾਰ ਵਰਤ ਰੱਖਦਾ ਹਾਂ. ਫਾਸਟ ਨੂੰ ਅਗਰ ਐਜ਼ ਅ ਐਡਵਰਬ ਵਰਤਣਾ ਹੋਵੇ ਕਿਰਿਆ ਵਿਸ਼ੇਸ਼ਣ ਦੇ ਰੂਪ ਵਿੱਚ ਵਰਤਣਾ ਹੋਵੇ ਸੈਂਟੈਂਸ ਦੇਖੀਏ ਸ਼ੀ ਇਜ਼ ਰਨਿੰਗ ਵੈਰੀ ਫਾਸਟ. ਉਹ ਬਹੁਤ ਤੇਜ਼ੀ ਨਾਲ ਦੌੜ ਰਹੀ ਹੈ. ਤੇ ਇੱਥੇ ਐਜ਼ ਅ ਐਡਵਰਬ ਇਹਦਾ ਮਤਲਬ ਆ ਗਿਆ ਤੇਜ਼. ਫਾਸਟ ਨੂੰ ਅਗਰ ਐਡਜੈਕਟਿਵ ਦੇ ਰੂਪ ਵਿੱਚ ਲਈਏ ਵਿਸ਼ੇਸ਼ਣ ਦੇ ਰੂਪ ਵਿੱਚ ਲਈਏ ਸੈਂਟੈਂਸ ਦੇਖੋ ਹੀ ਇਜ਼ ਮਾਈ ਫਾਸਟ ਫਰੈਂਡ. ਤੇ ਉਸ ਦਾ ਮਤਲਬ ਕੀ ਆ ਜਾਂਦਾ ਪੱਕਾ. ਉਹ ਮੇਰਾ ਪੱਕਾ ਮਿੱਤਰ ਹੈ. ਫਿਫਥ ਇਜ਼ ਸਟੈਂਡ. ਸਟੈਂਡ ਨੂੰ ਅਗਰ ਐਜ਼ ਅ ਨਾਊਨ ਵਰਤਣਾ ਹੋਵੇ ਸੈਂਟੈਂਸ ਦੇਖੀਏ ਆਈ ਸਾ ਹਿਮ ਨੀਅਰ ਦਾ ਸਾਈਕਲ ਸਟੈਂਡ. ਮੈਂ ਉਸਨੂੰ ਸਾਈਕਲ ਸਟੈਂਡ ਦੇ ਨੇੜੇ ਵੇਖਿਆ. ਸਟੈਂਡ ਨੂੰ ਅਗਰ ਐਜ਼ ਅ ਵਰਬ ਯੂਜ਼ ਕਰਨਾ ਹੋਵੇ ਵਿਲ ਯੂ ਪਲੀਜ਼ ਸਟੈਂਡ ਅਪ. ਕੀ ਤੁਸੀਂ ਖੜੇ ਹੋ ਜਾਵੋਗੇ. ਇੱਥੇ ਸਟੈਂਡ ਦਾ ਮਤਲਬ ਆ ਗਿਆ ਖੜੇ ਹੋਣਾ. ਸਿਕਸਥ ਇਜ਼ ਰਾਊਂਡ. ਰਾਊਂਡ ਨੂੰ ਅਸੀਂ ਅਗਰ ਐਡਜੈਕਟਿਵ ਦੇ ਰੂਪ ਵਿੱਚ ਵਰਤੀਏ ਵਿਸ਼ੇਸ਼ਣ ਦੇ ਰੂਪ ਵਿੱਚ ਵਰਤੀਏ ਦੇਖੋ ਦ ਅਰਥ ਇਜ਼ ਰਾਊਂਡ. ਧਰਤੀ ਗੋਲ ਹੈ. Here we will use round as a preposition. ਹੁਣ preposition ਦੇ ਤੌਰ ਤੇ ਇਹਨੂੰ ਵਰਤਣਾ ਹੈ. The earth goes round the sun. ਧਰਤੀ ਸੂਰਜ ਦੁਆਲੇ ਘੁੰਮਦੀ ਹੈ. Next is round as a adverb. Round ਨੂੰ ਕਿਰਿਆ ਵਿਸ਼ੇਸ਼ਣ ਦੇ ਰੂਪ ਵਿੱਚ ਦੇਖੀਏ. Everybody joins hands and dances around. ਸਾਰਿਆਂ ਨੇ ਹੱਥ ਮਿਲਾਏ ਅਤੇ ਨੱਚੇ. ਸੋ ਬੱਚੇ ਤੁਸੀਂ ਦੇਖਿਆ ਹੋਣਾ ਕਿ ਅਸੀਂ ਇੱਕ ਹੀ ਵਰਡ ਨੂੰ ਡਿਫਰੈਂਟ ਤਰੀਕੇ ਨਾਲ
as a different part of speech use ਕੀਤਾ. This is all about this worksheet. Thank you very much. Have a nice day.